ਕਾਂ ਵਾਂਗੂ ਕਾਂਗਾ ਨਹੀਂ ਕਰਦੇ ਲੋਕੀ ਸਾਲੇ ਲਾਉਣ ਸਕੀਮਾਂ ਲੋਕਾਂ ਦਾ ਅਸੀਂ ਨਹੀਂ ਕਰਦੇ ਜਿਹੜੇ ਹਵਾ ਚਿਰ ਕਾਨੇ ਰਹਿੰਦੇ ਟੱਪਦੇ ਨੇ ਮੈਂ ਉਹ ਜਿਹੜੇ ਸੱਪਾਂ ਦੀ ਸੀਰੀ ਨੂੰ ਵੀ ਨੱਪਦੇ ਨੇ ਮੈਂ ਉਹ ਨਹੀਂ ਜਿਹੜੇ ਰੱਖਦੇ ਨਹੀਂ ਯਾਦ ਨਹੀਂ ਲੀ ਛੱਤ ਵਾਲਾ ਮੈਂ ਉਹ ਜਿਹੜੇ ਤੜਕੇ ਸਵੇਰੇ ਨਾਮ ਜਪਦੇ ਨੇ ਮੈਨੂੰ ਕਹਿੰਦੀ ਤੇਰਾ ਹੀ ਆ ਔਜਲੇ ਜੋ ਚੱਲੀ ਜਾਂਦਾ ਗੁੱਟ ਚੱਕਾਂ ਟਾਈਮ ਜਦੋਂ ਦੇਖਾਂ ਢੇ ਟੋਨਾਂ ਚੋਂ ਨਹੀਂ ਇੱਕੋ ਰੱਖੀ ਜੱਟ ਨੇ ਪਿਆਰੇ ਲੱਭੇ ਫੋਨਾਂ ਚੋਂ ਨਹੀਂ ਬੜੇ ਇੱਥੇ ਆਸ਼ਕ ਵਪਾਰੀ ਜੱਟ ਦੋਨਾਂ ਚੋਂ ਨਹੀਂ ਦੀ ਜਾਨ ਯਾਰਾਂ ਦੀਆਂ ਨਾਮ ਜੱਟ ਉਹਨਾਂ ਚੋਂ ਜਿਹੜੇ ਸਾਰੇ